Check the mic and make sure it sound right, boys. It sound right, boys. तेल भी तो घट है जी मैं अपने किहड़े सवेरे पाया मत लगा होया ही नहीं होएगा। लो जी अपना मोटरसाइकिल स्टार्ट हो चुका है ਤਾਂ ਹੁਣ ਨਵੀਆਂ ਚੀਜ਼ਾਂ ਪਾ ਕੇ ਆਪਾਂ ਇਹਨੂੰ ਵਧੀਆ ਬਣਾਵਾਂਗੇ ਤੇ ਬਿਨਾ ਕੁਝ ਵੀ ਨਹੀਂ ਪਾਇਆ ਆਪਾਂ ਨੇ ਬਸ ਸਿੱਧਾ ਹੀ ਘਰੇ ਸਟਾਰਟ ਕੀਤਾ ਇਹਨੂੰ 15 ਸਾਲ ਹੋ ਗਏ ਜੀ ਖੜੇ ਨੂੰ ਕਵਾੜ ਮੋਟਰਸਾਈਕਲ ਦਾ ਜਮੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ। ਮਿਲਦੇ ਆਂ ਅਗਲੀ ਵੀਡੀਓ ਦੇ ਵਿੱਚ।